इस प्रोग्राम दे विच हर वार असीं इक नवीं समस्या की गल करते हैं तो पंजाब के लोग की बोलते हैं वो जाणू करवाउने आ। तो हुण जिहड़ी समस्या की गल करांगे वह सिर्फ पंजाब की नहीं बल्कि पूरे देश की एक बहुत वड्डी समस्या बन गई है, वह है भीड़ तंत्र मॉब लिंचिंग जिहनूं कहा जांदा। बहुत सारे लोगों को शायद मॉब लिंचिंग नहीं पता होगा। मॉब लिंचिंग भीड़ तंत्र वालों जिहड़ा अपने आप ही अजकल अपराधियों कह सकते हैं, मुलजमान कह सकते हैं, सज़ा देने का एक नवा तरीका लभ लिया गया है कि जो भी कोई मुलजम उन्होंने हथे चढ़ता है या फिर कई बार अजिहा होंदा है कि बिना पूरी जांच पड़ताल तो ही उस व्यक्ति को कुट कुट के जड़ा है उसनों मार देंगे ने। बहुत सारिया घटनावां देश के पिछले दिन ही वापरिया ने जिथे भीड़ तंत्र का जिहड़ा कहर देखने को मिलिया है वक् वक् सूबों के कि जायज़ है कानून नूं हाथ दे विच लेना। बिल्कुल जिहड़ा लोग जागरूक हो रहे हैं ये बहुत सही गल है, पर लोग जिहड़ा कानून नूं अपने हाथ दे विच लै रहे हैं ये कित्थों तक जायज़ है। नौजवानों के नाल गलबात करांगे क्योंकि नौजवान एक बहुत अहम रोल अदा करते हैं साडे देश दे विच। इन्हां दे विचार सुणांगे कि ये की कहिंदे ने। की नाम है जी? राजदविंदर सिंह। राजदविंदर सिंह जी, मॉब लिंचिंग दी घटनावां अजकल बहुत वध गईआं ने, की लगता है कि कानून नूं अपने हाथ दे विच लेना कित्थों तक जायज़ है? देखो जिवें तुसीं कहा मॉब लिंचिंग, देखो कानून जिहड़ा बंदा हाथ 'च लैंदा ओबियसली गल सलाखां विच आंदा। जिवें कि अज असीं अजकल पंजाब दे विच लोगों ने बीड़ा चुकिया, जो अजकल पंजाब दे विच जो इन्ना नशे का इन्ना ज़्यादा वो न्यूज़ आ रही ने, चाहे खुद लोग क्योंकि लोग पुलिस नूं क्लेम करते हैं भी पुलिस कुछ कर नहीं रही, पुलिस नशे के जिहड़े व्यापारियों नाल रल के उन्हां नूं छड़ रही है जां कुछ कर शह दे रही कुछ कर नहीं रही, फिर लोगों ने खुद ये रास्ता चुने। अच्छी गल है लोग जागरूक हो रहे हैं, बट कितना कितने इदा देखा जाए भी कुटमार ज़्यादा हो जाती है, किसी की डैथ भी होती, मौत भी हो जाती है, पर कितने कितने इस चक्कर दे विच निर्दोष लोग भी मारे जाते हैं जां निर्दोष लोग फड़े जाते हैं। इस दे लई कानून मैं समझदा भी देखो साडा सब तो उत्ते साडे कानून आ जिन्हों सारे जिन्हें भी अपने नागरिक देश के सारयां नूं वह कानून की पालना करनी पैनी पैनी आ। सो मैनू मेरे हिसाब नाल सानू कानून अपने हाथ 'च नहीं लेना चाहिए। एक कल्ली ये मॉब लिंचिंग साढ़े पंजाब दे विच जो नशा वध रहा है वो नहीं हैगी। जैसे कि हुण पिछे गऊ दे नाम ते जिहड़ी हुंदी आ यूपी दे विच बहुत बिहार दे विच बहुत देखे भी कि उन्हां नूं बस जो एक कम्यूनिटी आ खास कम्यूनिटी साढ़े इंडिया की उन्होंने देखा भी हाँ ये फलाना बंदा इन्हें गऊ की हत्या करी आ ता चक के भीड़ ने इट्टा मारती आ मॉब पूरी आई तो खत्म करता। और कई केसिस दे विच जो बाद विच इनक्वायरी भी हुई आ उस दे विच जो बेचारे जो लोग मारे गए ने वो बिल्कुल निर्दोष साबित हुए ने। अफसोस कि उदों तक बहुत देर हो जाए लेट हुई, तो सानू इस चीज़ का सानू वेट करना चाहिए आ, सानू कानून अपने हाथ 'च नहीं लेना चाहिए। और बाकी पिंडां दे विच असीं कई बार देखिया जो आदिवासी आ किते इहो जे जिथे साडी इन्नी साडे लोग जागरूक नहीं हैगे पिंडां दे विच उत्थे किते किते पंचायत तुगलकी फरमान सुना दिंदी हुंदी आ बिना किसी अपने इनकुआरी से बहुत कुछ है जो फरमान सुना दें दिया जिस करके अगे जो बंदा फड़ाया जाता है उन्होंने बहुत कुछ भुगतना पैंता। सो इस करके सानू अपने हाथ कानून नहीं लेना चाहिए। हाल ही दे विच महाराष्ट्र दे विच कुछ लोगों ने बार बार गड्डी दे विच कुछ लोगों को घूमते देखा तो बच्चे चोर समझ के उन्होंने उन्होंने कुट दिता, पांच लोगों की मौत हो गई। तो उस तो बाद जिहड़ा है जांच पड़ताल दे विच जिवें इन्होंने कहा कि कई बार बहुत सारे लोग बाद विच निर्दोष भी साबित होंदे, पर उस समय तक जदों तक उन्होंने निर्दोष वो साबित होए उदों तक जिहड़े सीगे वो मौत उन्होंने हो चुकी सी। की लगता है कि किदां दे हालात बनते जा रहे हैं साडे देश दे? हालात दिन पर दिन बदतर होते जाते हैं क्योंकि जिहड़े लोग ने कुछ तो एजुकेशन की कमी तो बाकी सिस्टम की कमी गवर्नमेंट के जोड़े लोग ने उन्होंने विचार गैप बहुत आ क्योंकि सिस्टम जो जोड़ा है वह कॉम्पलैक्स बहुत आ तो उत्थे तक पहुँच जी आम नागरिक की नहीं हैगी। जो भी आप जुडिशियल सिस्टम का भी सहारा लें तो उत्थे दी अन अवेयरनैस तो अनएजुकेशन की जी होंद करके करके लोगों अपने आप ही जोड़ा कानून आपके हाथ से लै लेंगे। तो सो मैं यही जी जिम्मेवार समझदा जो कुछ हो रहा वा। जिदा उन्होंने कहा कि नशे का मामला इस वेले पंजाब दे विच पूरी तरह भख्या होया है, नौजवानों की नशे की ओवरडोज करके मौत हो रही है। तो नशे के केस दे विच भी इदा होया है कि कुछ लोगों ने नशा दे जिहड़े सौदागर ने तस्कर ने ड्रग पैडलर्स ने उन्होंने आप जिम्मा चुक लिया है कि असी उन्होंने फड़ना है। फड़ना एक हद तक ठीक हुंदा है, थोड़ा बहुत उन्होंने मारकुट भी ठीक हुंदी है, पर कई थावां ते असी देखिया कि बड़ी बेरहमी दे नाल कुट दिता, लत्तां बाहां वढ दित्तियां, खास तौर पर दलितों के उपर बड़ा अत्याचार हो रहा है ना। सो की लगता है कि यह सही है? नहीं, ये अपन सही नहीं कह सकते क्योंकि जी डेमोक्रेसी है वो थ्री पिलर्स ने, जुडिशरी वह एक बहुत इंपॉर्टेंट पिलर आ जिसे सारा कुछ डिपेंड करता, तो जो सज़ा देने का हक है आप जुडिशियल सिस्टम में दिता हुआ तो जुडिशरी अपना जो अपने रोल आ निभा चाहिए। जे लोग सारे चीज़ा ही अपने हाथ से लै लेंगे तो इतने अनारची आ जूगी, इतना हफड़ा थफड़ी मच जूगी, तो यह कोई सल्यूशन नहीं है इदा का कोई भी।
ਤੋਂ ਲੋਕਾਂ ਨੇ ਜਿਹੜਾ ਆਪਣਾ ਹੱਕ ਆ, ਪਹਿਲਾਂ ਤਾਂ ਆਪਾਂ ਸਰਕਾਰ ਸਹੀ ਚੁਣੀਏ, ਜਿਹੜੇ ਆਪਣੇ ਉਸ ਤੋਂ ਬਾਅਦ ਜਿਹੜੇ ਆਪਣੇ ਜਿਹੜੇ ਹੈਗੇ ਬਿਊਰੋਕਰੇਟਸ ਨੇ ਉਹਨਾਂ ਨੂੰ ਆਪਦਾ ਫਰਜ਼ ਸਮਝਣਾ ਚਾਹੀਦਾ, ਜੋ ਸਹੀ ਆ ਜੋ ਐਕਸ਼ਨ ਉਹਨਾਂ ਨੂੰ ਲੈਣੇ ਚਾਹੀਦੇ ਆ, ਪਰ ਜਿਹੜੀ ਆ ਨਾਰਸਿਸਟ ਜਿਹੜਾ ਬਿਹੇਵੀਅਰ ਇਹਨੂੰ ਇਗਨੋਰ ਕਰਨਾ ਚਾਹੀਦਾ, ਕਿਸੇ ਨੂੰ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਚਾਹੀਦਾ। ਹਰ ਇੱਕ ਚੀਜ਼ ਦੇ ਲਈ ਕਹਿੰਦੇ ਨੇ ਕਿ ਹੱਲ ਦੇ ਲਈ ਬਰਾਬਰ ਉਹਦੇ ਵਾਸਤੇ ਹਰ ਇੱਕ ਅਦਾਰਾ ਬਣਾਇਆ ਗਿਆ, ਪੁਲਿਸ ਬਣਾਈ ਗਈ ਹੈ ਸਾਡੀ ਸੁਰੱਖਿਆ ਵਾਸਤੇ। ਹਾਂ ਬਿਲਕੁਲ, ਕਿਤੇ ਨਾ ਕਿਤੇ ਢਿੱਲ ਹੋ ਜਾਂਦੀ ਹੈ, ਪਰ ਉਹ ਉਸ ਢਿੱਲ ਦਾ ਇਹ ਨਹੀਂ ਹੁੰਦਾ ਕਿ ਅਸੀਂ ਖੁਦ ਹੀ ਸਾਰਾ ਕੁਝ ਜੱਜ ਕਰਨ ਲੱਗ। ਹਾਂਜੀ ਹਾਂਜੀ, ਮਤਲਬ ਕਈ ਮੰਨਦੇ ਆ ਵੀ ਕਈ ਪੁਲਿਸਮੈਨ ਨੇ ਵੀ ਬਹੁਤ ਗਲਤੀਆਂ ਕਰੀਆਂ ਨੇ, ਪਰ ਜੇ ਹੁਣ ਹਰ ਕੋਈ ਇੱਥੇ ਆਪਦਾ ਨਤੀਜਾ, ਹਰ ਕੋਈ ਆਪਦਾ ਰਿਜ਼ਲਟ ਆਪ ਹੀ ਡਿਕਲੇਅਰ ਕਰਨ ਲੱਗ ਗਿਆ ਤਾਂ ਉਹ ਕੋਈ ਸਲਿਊਸ਼ਨ ਨਹੀਂ, ਸਟੇਟ ਦਾ ਉੱਥੇ ਕੋਈ ਰੋਲ ਨਹੀਂ ਰਹਿਣਾ। ਤਾਂ ਇੱਥੇ ਫਿਰ ਜਿਵੇਂ ਪਹਿਲਾਂ ਜੰਗਲਾਂ 'ਚ ਰਹਿੰਦੇ ਸੀ, ਫਿਰ ਤਾਂ ਆਪਾਂ ਬਹਿ ਕੇ ਉੱਥੇ ਹੀ ਚਲੇ ਜਾਣਾ। ਸੋ ਬਿਲਕੁਲ, ਜਿਵੇਂ ਇਹਨਾਂ ਨੇ ਕਿਹਾ ਕਿ ਜੰਗਲ ਰਾਜ ਸਥਾਪਿਤ ਹੋ ਜਾਵੇਗਾ ਜੇਕਰ ਅਸੀਂ ਖੁਦ ਹੀ ਜਿਹੜਾ ਹਰ ਕੰਮ ਆਪਣੇ ਆਪ 'ਤੇ ਕਰਨ ਲੱਗ ਜਾਵਾਂਗੇ। ਬਹੁਤ ਸਾਰੇ ਕੰਮ ਹੁੰਦੇ ਨੇ ਜਿਨ੍ਹਾਂ ਦੇ ਲਈ ਅਸੀਂ ਕਾਨੂੰਨ ਬਣਾਇਆ, ਬਹੁਤ ਸਾਰੇ ਕੰਮ ਅਜਿਹੇ ਹੁੰਦੇ ਨੇ ਜਿਹੜੇ ਪੁਲਿਸ ਵਾਲਿਆਂ ਦੇ ਜਿਹੜੇ ਹੱਥੋਂ ਹੀ ਚੰਗੇ ਲੱਗਦੇ ਨੇ, ਜਿਹੜੇ ਕੋਰਟ ਹੁੰਦੇ ਨੇ ਉਹੀ ਸਜ਼ਾਵਾਂ ਸੁਣਾਉਣ ਤਾਂ ਚੰਗੇ ਲੱਗਦੇ ਨੇ, ਪਰ ਜੇਕਰ ਲੱਗਦਾ ਹੈ ਕਿ ਅਸੀਂ ਖੁਦ ਹੀ ਮੁਲਜ਼ਮਾਂ ਨੂੰ ਸਜ਼ਾ ਦੇਣ ਲੱਗੇ ਤਾਂ ਕਿੱਥੇ ਕੁ ਤੱਕ ਜਿਹੜਾ ਉਹ ਸਹੀ ਹੈ? ਇਹ ਮੈਡਮ ਬਿਲਕੁਲ ਸਹੀ ਗੱਲ ਨਹੀਂ ਹੈ, ਕਿਉਂਕਿ ਹਰ ਇੱਕ ਜਵਾਕ ਚੀਜ਼ ਵਾਸਤੇ ਸਰਕਾਰ ਦੁਆਰਾ ਕਾਨੂੰਨ ਬਣਾਇਆ ਜਾਂਦਾ ਹੈ, ਪੁਲਿਸ ਪ੍ਰਸ਼ਾਸਨ ਹੈ ਸਾਡੇ ਲਈ। ਆਪਾਂ ਦੇਖਦੇ ਹਾਂ ਕਈ ਪੁਲਿਸ ਮੁਲਾਜ਼ਮ ਆਪਾਂ ਦੇਖਦੇ ਹਾਂ ਜਾਂ ਕੋਈ ਅਫਸਰ ਸਾਡੇ ਭ੍ਰਿਸ਼ਟ ਨੇ, ਪਰ ਆਪਾਂ ਦੇਖਿਆ ਜਾਵੇ ਤਾਂ ਉਹਨਾਂ ਵਾਸਤੇ ਵੀ ਅਦਾਲਤਾਂ ਬਣੀਆਂ ਹੋਈਆਂ, ਉਹਦੇ ਖਿਲਾਫ਼ ਆਪਾਂ ਕੰਪਲੇਂਟ ਪਾ ਸਕਦੇ ਹਾਂ। ਬਟ ਜਿੱਦਾਂ ਜਿਸ ਹਿਸਾਬ ਨਾਲ ਆਪਣੇ ਭੀੜ ਮੁਲਜ਼ਮ ਨੂੰ ਸਜ਼ਾ ਖੁਦ ਦਿੰਦੀ ਹੈ ਮੈਡਮ, ਇਹਦਾ ਆਪਾਂ ਕਦੇ ਸਮਰਥਨ ਨਹੀਂ ਕਰਦੇ, ਇਹ ਗਲਤ ਚੀਜ਼ ਆ। ਅਸੀਂ ਦੇਖਿਆ ਕਿ ਸਕੂਲਾਂ ਕਾਲਜਾਂ ਦੇ ਵਿੱਚ ਲੜਾਈਆਂ ਹੁੰਦੀਆਂ, ਉੱਥੋਂ ਭੀੜ ਤੰਤਰ ਦਾ ਜਿਹੜਾ ਅਸਲੀ ਜਨਮ ਹੋ ਸਕਦਾ ਹੈ। ਅਸੀਂ ਕਹਿ ਦਿੰਦੇ ਹਾਂ ਕਿ ਕਾਲਜਾਂ ਦੇ ਵਿੱਚ ਮੁੰਡੇ ਗਰੁੱਪਾਂ ਦੇ ਵਿੱਚ ਜਦੋਂ ਲੜਾਈ ਕਰਦੇ ਨੇ ਉਹੀ ਚੀਜ਼ਾਂ ਅੱਗੇ ਹੋ ਜਾਂਦੀਆਂ। ਉਹਨਾਂ ਲੜਾਈਆਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਈ ਵਾਰ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੇ ਨੇ, ਕਈ ਜਿਹੜੇ ਨੇ ਆਪਣੀ ਜਾਨ ਤੋਂ ਵੀ ਹੱਥ ਧੋ ਬੈਂਦੇ ਨੇ। ਸੋ ਕੀ ਲੱਗਦਾ ਕਿ ਸਕੂਲਾਂ ਪ੍ਰਸ਼ਾਸਨਾਂ ਵੱਲੋਂ ਵੀ ਕੁਝ ਕਦਮ ਚੁੱਕੇ ਜਾਣੇ ਚਾਹੀਦੇ ਨੇ? ਹਾਂਜੀ, ਸਕੂਲ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਸਖਤੀ ਕਰਨੀ ਚਾਹੀਦੀ ਹੈ ਜੀ, ਕਾਲਜਾਂ ਸਕੂਲਾਂ ਦੇ ਵਿੱਚ ਇਹਨਾਂ 'ਤੇ ਨਿਗਰਾਨੀ ਰੱਖਣੀ ਚਾਹੀਦੀ ਹੈ, ਇਹਨਾਂ ਦੇ ਵਾਸਤੇ ਸਿਕਿਉਰਿਟੀ ਸਿਸਟਮ ਵਧੀਆ ਹੋਣਾ ਚਾਹੀਦਾ ਕਾਲਜਾਂ ਦੇ ਵਿੱਚ ਸਾਡੇ ਸਾਹਮਣੇ। ਪੰਜਾਬ ਦੇ ਨੌਜਵਾਨ ਬੋਲ ਰਹੇ ਨੇ ਭੀੜ ਤੰਤਰ ਦੇ ਉਸ ਕਹਿਰ ਬਾਰੇ ਜਿਹਨੇ ਬਹੁਤ ਸਾਰੀਆਂ ਜਾਨਾਂ ਲੈ ਲਈਆਂ ਨੇ, ਅਤੇ ਇਹ ਕਿਸੇ ਇੱਕ ਸੂਬੇ ਦਾ ਹਾਲ ਨਹੀਂ ਹੈ ਬਲਕਿ ਵੱਖ ਵੱਖ ਸੂਬਿਆਂ ਦੇ ਵਿੱਚ ਘਟਨਾਵਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਕਾਨੂੰਨ ਦਾ ਡਰ ਕਿਉਂ ਖਤਮ ਹੁੰਦਾ ਜਾ ਰਿਹਾ ਅਤੇ ਕਿੰਨਾ ਕੁ ਜ਼ਰੂਰੀ ਹੈ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ, ਕਿੰਨਾ ਕੁ ਗਲਤ ਹੈ, ਨੌਜਵਾਨਾਂ ਦੀ ਰਾਏ ਜਾਣ ਰਹੇ ਹਾਂ, ਇਹ ਕੀ ਕਹਿੰਦੇ ਨੇ? ਕੀ ਨਾਮ ਹੈ ਜੀ? ਮੇਰਾ ਨਾਮ ਸਚਿਨ ਗੱਲ ਹੈ। ਸਚਿਨ, ਮੋਬ ਲਿੰਚਿੰਗ ਦੀਆਂ ਤੁਸੀਂ ਬਹੁਤ ਸਾਰੀਆਂ ਘਟਨਾਵਾਂ ਬਾਰੇ ਸੁਣਿਆ ਹੋਵੇਗਾ। ਮਹਾਰਾਸ਼ਟਰ ਦੇ ਵਿੱਚ ਭੀੜ ਨੇ 5 ਲੋਕਾਂ ਦੀ ਕੁੱਟ ਕੁੱਟ ਹੱਤਿਆ ਕਰ ਦਿੱਤੀ ਬੱਚਾ ਚੋਰ ਸਮਝ ਕੇ, ਕੱਲ੍ਹ ਸੰਸਦ ਦੇ ਵਿੱਚ ਵੀ ਬੜਾ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਮੁੱਦਾ ਉੱਠਿਆ। ਕੀ ਲੱਗਦਾ ਹੈ ਕਿ ਅਸੀਂ ਖੁਦ ਹੀ ਜਿਹੜੇ ਇੰਨੇ ਕੁ ਜ਼ਿਆਦਾ ਸਿਆਣੇ ਹੋ ਗਏ ਹਾਂ, ਖੁਦ ਹੀ ਇੰਨੀ ਪਾਵਰ ਆ ਗਈ ਕਿ ਅਸੀਂ ਖੁਦ ਹੀ ਆਪ ਸਜ਼ਾ ਦੇ ਦਈਏ ਮੁਲਜ਼ਮਾਂ ਨੂੰ? ਮੈਮ, ਮੋਬ ਲਿੰਚਿੰਗ ਕੀ ਐਕਟੀਵਿਟੀਜ਼ ਲਾਸਟ 2-3 ਸਾਲ ਸੇ ਇਤਨੀ ਬੜ ਗਈ ਹੈ ਕਿ ਇੰਡੀਆ ਕੇ ਹਰ ਇੱਕ ਪਾਰਟ ਮੇ, ਚਾਹੇ ਹਰਿਆਣਾ, ਪੰਜਾਬ, ਮਹਾਰਾਸ਼ਟਰ, ਕਹੀਂ ਵੀ ਉਹ ਮੋਬ ਲਿੰਚਿੰਗ ਕੀ ਐਕਟੀਵਿਟੀਜ਼ ਬੜਤੀ ਜਾ ਰਹੀ ਹੈ। ਔਰ ਇੱਕ ਪਹਿਲੂ ਖਾਨ ਕਾ ਇੰਸੀਡੈਂਟ ਆਇਆ ਥਾ ਕਿ ਬੀਫ ਟ੍ਰਾਂਸਫਰ ਕੇ ਕਿ ਉਹ ਬੀਫ ਟ੍ਰਾਂਸਫਰ ਕਰਤਾ, ਉਸ ਕੇਸ ਮੇ ਪਹਿਲੂ ਖਾਨ ਕੋ ਮਾਰ ਦਿਆ ਗਿਆ। ਮਤਲਬ ਹਮਨੇ ਲੋਕਲ ਲੋਗੋ ਕੋ, ਆਮ ਆਦਮੀ ਕੋ ਇਤਨੀ ਤਾਕਤ ਦੇ ਦੀ ਹੈ ਕਿ ਨਾ ਉਹ ਜੁਡੀਸ਼ਰੀ ਕੀ ਪਰਵਾਹ ਕਰ ਰਹੇ ਹੈ, ਨਾ ਉਹ ਲੋ ਕੀ ਪਰਵਾਹ ਕਰ ਰਹੇ ਹੈ। ਔਰ ਇਹ ਸਭ ਇੱਕ ਫੇਲੀਅਰ ਆਫ ਗਵਰਨਮੈਂਟ ਸਭ ਸੇ ਬੜਾ ਇਸਮੇ ਕਾਰਨ ਬਣਤਾ ਹੈ ਕਿ ਇਸਮੇ ਸਭ ਸੇ ਜ਼ਿਆਦਾ ਕੇਸਿਸ ਕੀ ਅਗਰ ਸਟੱਡੀ ਕੀ ਜਾਏ, RSS ਕੇ ਲੋਗੋ ਨੇ ਜੋ ਲੋਕ BJP ਸੇ ਐਫੀਲੇਟਿਡ ਹੈ ਜਾਂ ਜੁੜੇ ਹੋਏ ਹੈ, ABBP ਸੇ ਜੁੜੇ ਹੋਏ ਹੈ ਜਾਂ RSS ਸੇ ਕਹੀਂ ਨਾ ਕਹੀਂ ਜੁੜੇ ਹੋਏ ਹੈ, ਉਨ ਲੋਕੋ ਕੇ ਹੌਸਲੇ ਇਤਨੇ ਬੁਲੰਦ ਹੋ ਚੁੱਕੇ ਹੈ ਕਿ ਉਹ ਖੁਦ ਡਿਸੀਜ਼ਨ ਲੈਣਾ ਸ਼ੁਰੂ ਕਰ ਚੁੱਕੇ ਹੈ, ਉਹ ਨਾ ਲੋ ਪੇ ਵਿਸ਼ਵਾਸ ਰੱਖਣੇ ਨਾ ਜੁਡੀਸ਼ਰੀ ਪੇ। ਅਗਰ ਉਨਕੋ ਕਹੀਂ ਵੀ ਕੁਛ ਵੀ ਲੱਗਦਾ ਹੈ, ਇੱਕ ਇੰਸੀਡੈਂਟ ਆਇਆ ਥਾ ਉੱਤਰਾਖੰਡ ਕਾ ਕਿ ਇੱਕ ਮੁਸਲਿਮ ਲੜਕਾ ਇੱਕ ਹਿੰਦੂ ਲੜਕੀ ਕੇ ਸਾਥ ਘੁੰਮ ਰਹਾ ਥਾ, ਵਹਾਂ ਪੇ ਭੀੜ ਨੇ ਉਨਕੋ ਇਕੱਠਾ ਕਰਕੇ ਭੀੜ ਇਕੱਠਾਈ ਔਰ ਉਨਕੋ ਮਾਰਾ ਗਿਆ। ਕਿਆ ਹਮਾਰੇ ਦੇਸ਼ ਮੇ ਇਤਨੀ ਸੁਤੰਤਰਤਾ ਨਹੀਂ ਰਹੀ ਕਿ ਹਮ ਆਪਣੀ ਮਰਜ਼ੀ ਸੇ ਖਾ ਸਕਤੇ ਹੈ, ਘੁੰਮ ਸਕਤੇ ਹੈ? ਔਰ ਇਹ ਚੀਜ਼ ਹਮ ਲੋਗੋ ਕੋ ਸਮਝਣੀ ਚਾਹੀਏ ਕਿ ਲੋ ਔਰ ਜੁਡੀਸ਼ਰੀ ਕੋ ਚੈਲੇਂਜ ਮਤ ਕਰੋ ਔਰ ਗਲਤ ਚੀਜ਼ੋ ਕੋ ਆਪਣੇ ਸਾਥ ਮਤ ਟਰਾਈ ਕਰੋ। ਆਪ ਵਿਸ਼ਵਾਸ ਰੱਖੇ ਕਿ ਸਰਕਾਰ ਪੇ, ਆਪ ਵਿਸ਼ਵਾਸ ਰੱਖੇ ਜੁਡੀਸ਼ਰੀ ਪੇ, ਲੋ ਪੇ, ਕਿ ਸਹੀ ਡਿਸੀਜ਼ਨ ਵੋ ਲੇਂਗੇ, ਨਾ ਕਿ ਆਪ ਕੋਈ ਨਹੀਂ ਹੋਤੇ। ਬਿਲਕੁਲ, ਹਾਲ ਹੀ ਦੇ ਵਿੱਚ ਨਾ ਕੁਝ ਅਜਿਹੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ ਸੀ ਜਦੋਂ ਨਸ਼ਿਆਂ ਦਾ ਮੁੱਦਾ ਪੰਜਾਬ 'ਚ ਬੜਾ ਭਖਿਆ ਹੋਇਆ ਸੀ, ਕੁਝ ਪੁਲਿਸ ਵਾਲਿਆਂ ਦੇ ਨਾਮ ਉਹਦੇ ਵਿੱਚ ਸ਼ੁਮਾਰ ਹੋਣ ਲੱਗ ਗਏ। ਸੋ ਲੋਕਾਂ ਨੂੰ ਕਿਤੇ ਨਾ ਕਿਤੇ ਹੋ ਗਿਆ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਖੁਦ ਹੀ ਇਸ ਚੀਜ਼ਾਂ ਦੇ ਵਿੱਚ ਲਿਪਤ ਨੇ ਉਹ ਸਾਨੂੰ ਕਿਵੇਂ ਬਚਾਉਣਗੇ? ਪਰ ਅਸੀਂ ਕੁਝ ਕੁ ਦੇ ਹਿਸਾਬ ਦੇ ਉੱਪਰ ਸਾਰੀ ਹੀ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਇੱਦਾਂ ਸਮਝਣ ਲੱਗ ਜਾਈਏ ਕਿ ਸਾਰੇ ਕਰਪਟ ਨੇ, ਉਹ ਕਿੱਥੇ ਕੁ ਤੱਕ ਜਾਇਜ਼ ਹੈ? ਨਹੀਂ, ਬਿਲਕੁਲ ਗਲਤ ਹੈ ਮੈਮ, ਸਭ ਸੇਮ ਨਹੀਂ ਹੋਤੇ। ਕੁਛ ਲੋਕ ਹੋਣਗੇ ਐਕਸੈਪਸ਼ਨਸ ਹੋਣਗੇ ਜੋ ਗਲਤ ਹੋਣਗੇ, ਸ਼ਾਇਦ ਉਹ ਨਸ਼ਾ ਕਰਦੇ ਹੋਣਗੇ, ਸ਼ਾਇਦ ਉਹ ਆਪਣੀ ਪੋਸਟ ਕਾ ਗਲਤ ਫਾਇਦਾ ਉਠਾਤੇ ਹੋਣਗੇ, ਬਟ ਪੂਰੀ ਪੁਲਿਸ ਅਗਰ ਪੂਰੀ ਪੁਲਿਸ ਬੋਲੇ ਜਾਏ, ਸਭ ਕਰਪਸ਼ਨ ਕੇ ਸਾਥ ਨਹੀਂ ਹੈ, ਸਭ ਨਸ਼ੇ ਨਹੀਂ ਕਰਤੇ, ਔਰ ਹਮ ਇੱਕ ਕੇ ਬੇਸ ਪੇ ਸਭ ਕੋ ਜਜ ਨਹੀਂ ਕਰ ਸਕਤੇ। ਬਹੁਤ ਸਾਰੇ ਕੇਸਿਸ ਪੰਜਾਬ ਮੇਂ ਵੀ ਆਏ ਹੈ ਡਰੱਗਸ ਕੇ ਸਾਥ, ਕਿ ਡਰੱਗਸ ਜੋ ਲੋਕ ਲੈ ਰਹੇ
प्रशासन को अगर हम देते हैं कि आप उनको एक मौका दिया जाए कि आप जो भी गलत चीज़ें कोई कर रहा है उसको सॉल्व करने का, उसको पनिश करने का, उसको दंड देने का अधिकार सिर्फ अथॉरिटी के पास है, आम आदमी के पास ये ताकत नहीं, और आम आदमी की तरह रहना चाहिए, उसी को उसको किसी की लाइफ में इंटरफेयर करने का अधिकार नहीं है। बिल्कुल, कुड़ियों का पॉइंट ऑफ व्यू बड़ा ज़्यादा महत्वपूर्ण होंगे क्योंकि बहुत सारे केसिस होंगे ने कई बार कुड़ियों के ही मामले के जदों भीड़ का जिहड़ा है कहर ज़्यादा देखने को मिलता है। असीं बहुत बार देखा है कि ईव टीजिंग दी घटनावां होंदियां ने, कुड़ियों के नाल छेड़खानी दी घटनावां होंदियां ने, ते कई बार अजिहा हुंदा है कि जदों जनतक थावां होंदियां ने, पब्लिक प्लेसिस होंदियां ने, तो उत्थे लोक उस मुंडे नूं कुड़ी नूं छेड़न वाले नूं बहुत बुरी तरह बेरहमी दे नाल कुट देंदे ने ते कई बार मार देंदे ने। की लगदा है कि उस छेड़न वाले नूं किस तरह की सज़ा मिलनी चाहिए है, या फिर जिहड़े लोक सज़ा दे रहे ने उह ठीक है? मैम ये नहीं, बिल्कुल गलत है। कानून नूं कदे भी आपके हाथ में लैना नहीं चाहिए, ये कितों की भी समझदारी नहीं हैगी है। तो मैम जदों तक पॉलिटिकल बंदियां नाल जदों ऑफिशियल्स रले होण मैम, उदों फिर जदों एक आम आदमी की एक फ्रस्ट्रेशन बाहर आती है मैम, जिहड़ी बेरोजगारी है, लोगों के कोई काम नहीं है, एक फ्रस्ट्रेशन लैवल इन्ना ज़्यादा हाई हो गया कि उन्होंने कितने ना कितने कढ़न का मौका चाहिए होंगे कि मैम किसी की लड़ाई हो रही होंगी, 10 बंदे उस जाके फालतू की इनवॉल्वमेंट कर लेंगे। तो मैम लोगों कानून का बिल्कुल डर नहीं लिया, हर बंदे एक धमकी होंगी कि साड़ी एक पोलीटिकल अप्रोच है, ये है वो है, कि इन्ना ज़्यादा मैम किसी भी पोलीटिकल पार्टी आपके लीडर्स को इन्नी ज़्यादा फ्रीडम दे रही है जो कि टोटली गलत है कि थोड़े बच्चों को कुछ नहीं है या कोई लाइसेंस तो बिना तुम जो ड्राइव करो, साड़ी बहुत पहुँच एंड ऑल है, जिदे करके सब एक फ्रस्ट्रेशन आम जनता च पैदा हो रही है, जिन्हें जो खुद देखते उन्होंने बच्चे पढ़ते जेडे पोलीटिकल बंद बच्चे पढ़ते हैं कि खुद देखते कि उन्होंने की है, उस एक फ्रस्ट्रेशन लैवल कढ़ने का मैम हर किसी जो मौका मिलता है, हर बंदा फ्रस्ट्रेट है तो हर बंदा कानून हाथ लैन फिरता है। तो मैम ये एक डिकटेटरशिप वाल राह जा रहा है इंडिया का। देखिया कि अजकल तो पुलिस वाले भी कॉप्स भी जोड़े सुरक्षित नहीं रहे, कई बार भीड़ का कहर अजिहा वरतद कि पुलिस वालों के उपर ही हमला कर देंगे ने, बहुत सारे पुलिस वाले पिछे जो भी हमले हुए हैं, और दलितों के उपर जो असं देखा जाए तो बहुत सारे हमले हुए ने, ऊंच नीच जात की जी सा देश के इन्नी ज़्यादा ये गंदी चीज़ फैली हुई है कि एक दलित दलित नौजवान से उन्हें घोड़ी रखी हुई सी, जी गल वे लोगों को बर्दाश्त नहीं हुई कि एक दलित होकर घोड़ी किमें रख सकता, सिर्फ इस गल पिछे कतल कर दिता गया। मैम एक जे उ जो थोड़ा मैं दस रही हूँ ना कि जी पोलीटिकल पावर्स है मैम, या तो एक जो पावरफुल बंदा पावरफुल ही हो ही जा रहा डे बाय डे, तो जो लैस पावरफुल बंदा मैम उन्होंने सुप्रैसड किया जा रहा, दबाया जा रहा है। तो मैम लोग एक आवाज़ को कढ़ना चाहते, एक फ्रस्ट्रेशन लैवल इन्ना ज़्यादा हाई हो चुके हैं लोगों का कि वो एक मौका लभदे उस चीज़ को लभदा, इतने वेले लोग जो रहते हैं वेला दिमाग शैतान का घर मैम, जो वेले लोग है तो फिर जो पुलिस मुलाजम किसी तगड़े को हाथ नहीं पाते, जो बेचारा आम मुलाजम होंगे गरीब मुलाजम होंगे वो तो फ्रस्ट्रेशन कढ़ के एक मीडिया भी उसको ज़्यादा हाईलाइट कर दें है कि एक दलित नूं, ये मैम एक मुद्दा बनाया गया कास्ट का रेसिजम का जो कि एड्डी वड्डी गल नहीं मैम। देखो कोई भी मुलाजम है, एक गवर्नमेंट ऑफिशियल है, किसी की हिम्मत नहीं होनी चाहिए मैम, वो किसी भी कास्ट नूं भला दी बिलोंग करता है, बट वो ऑफिशियल तो एक ऑफिशियल है मैम, वो एक ऑफिसर की भी सेम रिस्पैक्ट वड्डे जनरल की भी उन्नी होनी चाहिए दलित की, यही गवर्नमेंट ही खुद क्रिएट करवाई हैगी है मैम, ता ही तो मैम लोग सिस्टम क्रिएट करते, ता ही तो लोग मैम उस लैवल पर पहुँचते कि एक आम बंदे फड़ लेंगे है तो किसी वड्डे हाथ नहीं पाते। जो नौजवान बोल रहे हैं पंजाब के भीड़ तंत्र के बारे बोल रहे हैं कि कानून अपने हाथ के लैना कि जायज़ है, तो की लोड़ पै गई है सानू अपने कानून हाथ के लैन से कि साडे जुडिशरी तो साडे जिहड़ी कार्य प्रणाली पुलिस की उह तो साडा विश्वास इन्ना उठ गया है कि लोग जिहड़ा अपने हाथ के कानून लैन लग गए हैं। कि नाम है जी? मेरा नाम हरमनदीप सिंह है। हरमन, मॉब लिंचिंग दे बहुत सारी घटनावां तुसीं पिछले दिन ही सुनिया होणगियां ना, मुलजमां दे खिलाफ जागरूक होना लोगों का एक अच्छी चीज़ है कि लोग जागरूक हो रहे हैं, पर खुद ही बन के जुडिशरी खुद ही सज़ा का ऐलान कर देना, खुद ही सब कुछ कर देना, कितों तक जाए जो हो रहा है ना, ये मतलब जी लोगों का उठना ये कोई पॉजिटिव वेज नहीं है, तो मैं लगता कि लॉ एंड ऑर्डर तो ज़्यादा सीरीयस इशू है, लॉ एंड ऑर्डर का मामला नहीं है, दे मतलब वो तो एक पहलू है लॉ एंड ऑर्डर का उस दे विच, तो इस तो बड़ा मामला है कि 2014 तो बाद जिहड़ा लोगों के अंदर जहर भरिया जा रहा, जिहड़ा एक मीट के पिछे एक बीफ के पिछे मॉब नूं इकट्ठा करके एक बंदे का कतल कर देना, मुसलमान का गां के पिछे कतल कर देना, तो वो जिहड़ी एक भीड़ नूं एक संघ वालों लगातार तैयार किया जा रहा, लोगों के अंदर लगातार सोशल मीडिया के जरिए एक जहर पाया जा रहा, तो उसका अज सिटे निकले ने सूँ कि यह मतलब कि BJP RSS की सरकार के 3-4 साल के सिटे ने रिजल्ट ने यह कि साढ़े लोगों के अंदर अज के समय कि गवर्नमेंट की उल्ट नहीं कट्ठे हो गए बाहर निकल रहे, लीडर की हत्या होंगी नहीं देखी नहीं दिख रही, तो वो अंदर एक साजिश पुना दिख रहा है, वो अंदर वो सिर्फ सारा कुछ अपने आप हो रहा है, इदा नहीं लग रहा है, तो ज हाँ जिते इन्हों का काम है संघ का काम उतों घटनावान ज़्यादा आदि दिख दिया ने, जिते RSS का काम आ, तो दूजा इस जरा
ਵੋਟ ਲੈ ਕੇ ਜੋ ਕੰਮ ਕੀਤਾ ਜਾ ਰਿਹਾ ਹੋਣਾ ਕਿ ਸੋਸ਼ਲ ਮੀਡੀਆ ਨੂੰ ਹੋਰ ਸਕਰੂਟਨਾਈਜ਼ ਕੀਤਾ ਜਾ ਰਿਹਾ, ਹੋਰ ਉਹਦੇ ਕਾਬੂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਇਸ ਨੂੰ ਇੰਨੀ ਹਵਾ ਵੀ ਸ਼ਾਇਦ ਲੋੜ ਤੋਂ ਵੱਧ ਦੇ ਕੇ ਵਟਸਐਪ ਨੂੰ ਕਿਹਾ ਜਾ ਰਿਹਾ ਕਿ ਮੈਸੇਜ ਕੰਟਰੋਲ ਕਰਨੇ ਨੇ, ਉਹ ਸਾਰੇ ਦੇ ਅੰਦਰ BJP ਦੇ IT ਸੈੱਲ ਨੇ, ਉਹਨਾਂ ਨੂੰ ਬੰਦ ਕਰਾ ਦਿਉ, ਸਾਰਾ ਕੁਛ ਜ਼ਹਿਰ ਖਤਮ ਹੋ ਜਾਏਗਾ। ਤੁਹਾਨੂੰ ਵਟਸਐਪ ਨੂੰ ਕਰਨ ਦੀ ਕੁਛ ਲੋੜ ਹੀ ਨਹੀਂ ਹੈਗੀ, BJP ਦਾ IT ਸੈੱਲ ਪੂਰੇ ਦੇਸ਼ 'ਚ ਬੰਦ ਕਰ ਦਿਉ, ਤਾਂ ਉਹ ਜਿੱਥੋਂ ਜ਼ਹਿਰ ਆਉਂਦਾ ਸਭ ਨੂੰ ਪਤਾ ਕਿੱਥੋਂ ਆਉਂਦਾ। ਅਤੇ ਜਿਹੜਾ ਇਹਦੇ ਨਾਂ ਦੇ ਉੱਤੇ ਸੋਸ਼ਲ ਮੀਡੀਆ ਨੂੰ ਕੰਟਰੋਲ ਕਰਕੇ ਜਿਹੜੀ ਲੋਕਾਂ ਦੇ ਲਈ ਇੱਕ ਪਲੇਟਫਾਰਮ ਬਣਿਆ ਹੋਇਆ, ਕਿਉਂਕਿ ਮੀਡੀਆ ਦੇ ਉੱਤੇ ਕੋਈ ਸਪੇਸ ਲੋਕਾਂ ਲਈ ਬਚੀ ਨਹੀਂ ਹੈ, ਕੁਛ ਕਾਰਪੋਰੇਟ ਮੀਡੀਆ ਹੈਗਾ, ਤਾਂ ਉਹਦੇ ਅੰਦਰ ਸੋਸ਼ਲ ਮੀਡੀਆ ਦੇ ਉੱਤੋਂ ਦੀ ਮੂਵਮੈਂਟ ਦਾ ਆਪਸ 'ਚ ਕੋਆਰਡੀਨੇਸ਼ਨ ਵੀ ਬਣਦਾ। ਮਹਾਰਾਸ਼ਟਰ ਦੇ ਅੰਦਰ ਕੋਈ ਅਟੈਕ ਹੁੰਦਾ ਤਾਂ ਦਿੱਲੀ 'ਚ ਉਹਦੇ ਲਈ ਪ੍ਰੋਟੈਸਟ ਹੋ ਜਾਂਦਾ ਨਾਲ ਦੇ ਨਾਲ, ਸਟੂਡੈਂਟ ਔਰਗਨਾਈਜੇਸ਼ਨ ਕੋਈ ਹੈਦਰਾਬਾਦ 'ਚ ਬੈਠੀ ਕੁਛ ਉਹਦੇ 'ਤੇ ਅਟੈਕ ਹੁੰਦਾ ਤਾਂ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਹੋ ਜਾਂਦਾ। ਸੋਸ਼ਲ ਮੀਡੀਆ ਦੀ ਅੱਗੇ ਦੇਣ ਆ, ਤਾਂ ਉਸ ਨੂੰ ਵੀ ਕਾਬੂ ਕਰਨ ਦੀ ਕੋਸ਼ਿਸ਼ ਹੈ। ਮੋਦੀ ਸਰਕਾਰ ਦਾ ਇੱਕ ਹੈ ਕਿ ਜੋ ਵੀ ਸਾਡੇ ਉਲਟ ਬੋਲ ਰਿਹਾ, ਕਿਸੇ ਵੀ ਫੋਰਮ 'ਚ ਬੋਲ ਰਿਹਾ, ਉਹ ਜ਼ਰੂਰੀ ਨਹੀਂ ਹੈ ਕੋਈ ਹਥਿਆਰ ਚੱਕੀ ਫਿਰਦਾ, ਉਹ ਕੋਈ ਕੁਛ ਵਰਬਲ ਵੀ ਬੋਲ ਰਿਹਾ, ਸਵਾਮੀ ਅਗਨੀਵੇਸ਼ ਹੈ, ਕੱਲ੍ਹ ਝਾਰਖੰਡ 'ਚ ਉਸ ਨੂੰ ਕੁੱਟਿਆ ਗਿਆ, ਅਤੇ ਉਹ ਸਭ ਨੂੰ ਹੀ ਇੱਕੋ ਤੱਕੜੀ 'ਚ ਤੋਲ ਰਹੇ ਨੇ ਕਿ ਮਾਓਵਾਦੀ ਨੇ, ਨਕਸਲੈਟ ਨੇ, ਅਰਬਨ ਮੋਇਸਟ ਨੇ, ਐਂਟੀ ਨੈਸ਼ਨਲ ਨੇ, ਉਹਨਾਂ ਲਈ ਇੱਕੋ ਹੀ ਟਰਮੀਨੋਲੋਜੀ ਆ ਉਹਨਾਂ ਲਈ ਸਭ ਲਈ, ਕੋਈ ਕਿਸੇ ਵੀ ਤਰ੍ਹਾਂ ਦਾ ਵਿਰੋਧ ਜ਼ਾਹਰ ਕਰ ਰਿਹਾ ਤਾਂ ਉਹ ਸਾਫ਼ ਆ ਕੇ ਡਿਕਟੇਟਰਸ਼ਿਪ ਤਰਫ ਨੂੰ ਵੱਧ ਰਹੇ ਨੇ। ਸੋ ਬਿਲਕੁਲ ਜਿਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ, ਇਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਕਿ ਸਭ ਨੂੰ ਇੱਕੋ ਤੱਕੜੀ ਦੇ ਵਿੱਚ ਤੋਲਿਆ ਜਾ ਰਿਹਾ, ਕਿਤੇ ਨਾ ਕਿਤੇ ਚੇਤਾਵਨੀ ਜਾਰੀ ਕੀਤੀ ਜਾ ਰਹੀ ਹੈ ਕਿ ਬਖਸ਼ਿਆ ਨਹੀਂ ਜਾਵੇਗਾ ਜੇਕਰ ਕੋਈ ਜ਼ਰੂਰਤ ਕਰੇਗਾ ਸਰਕਾਰ ਦੇ ਖਿਲਾਫ ਬੋਲਣ ਦੀ। ਅਤੇ ਉਹੀ ਜਿਹੜਾ ਉਹਦਾ ਹਿੱਸਾ ਇੱਕ ਭੀੜ ਤੰਤਰ, ਸਭ ਤੋਂ ਵੱਧ ਜਦੋਂ ਅਸੀਂ ਗੱਲ ਕਰਦੇ ਹਾਂ ਅੱਤਿਆਚਾਰ ਦਲਿਤਾਂ ਦੇ ਉੱਪਰ ਅਸੀਂ ਹੁੰਦੇ ਸੁਣ ਰਹੇ ਹਾਂ, ਗਰੀਬਾਂ ਦੇ ਉੱਪਰ ਹੁੰਦੇ ਸੁਣ ਰਹੇ ਹਾਂ, ਕਦੇ ਕੋਈ ਲੀਡਰ ਜਿਹੜਾ ਅਸੀਂ ਉਹਦੇ ਉੱਪਰ ਭੀੜ ਦਾ ਕਹਿਰ ਵਰਸਦਾ ਨਹੀਂ ਦੇਖਿਆ, ਜੇ ਵਰਸਦਾ ਵੀ ਹੈ ਤਾਂ ਉਹ ਆਪਣੀ ਗੱਡੀਆਂ ਦੇ ਵਿੱਚ ਬੈਠ ਕੇ ਉਸੇ ਟਾਈਮ ਫਰਾਰ ਹੋ ਜਾਂਦੇ ਨੇ, ਆਮ ਲੋਕਾਂ ਦੇ ਉੱਪਰ ਹੀ ਕਿਉਂ ਮਾਰ ਪੈ ਰਹੀ ਹੈ? ਇਹਦੇ ਪਿੱਛੇ ਵੀ ਹੈ ਜੀ ਜਿਹੜੀ ਅਨਇੰਪਲੋਇਮੈਂਟ ਹੈ, ਲੋਕ ਬਹੁਤ ਫਰਸਟ੍ਰੇਟ ਹੋ ਚੁੱਕੇ ਆਪਣੀ ਜ਼ਿੰਦਗੀ ਤੋਂ, ਕੁਛ ਮਿਲ ਨਹੀਂ ਰਿਹਾ, ਖਾਣ ਨੂੰ ਨਹੀਂ ਮਿਲ ਰਿਹਾ, ਹਰ ਕੋਈ ਸੋਚਦਾ ਵੀ ਮੈਂ ਯਾਰ ਕਿਸੇ ਨਾ ਕਿਸੇ ਤਰੀਕੇ ਨਾਲ ਅੱਗੇ ਵਧਾਂ, ਜੋ ਕਿ ਨਹੀਂ ਵਧਿਆ ਜਾ ਰਿਹਾ। ਲੋਕ ਇਹਨਾਂ ਨੂੰ ਬੜੇ ਬੜੇ ਸੁਪਨੇ ਦਿਖਾਏ ਗਏ ਵੀ ਤੁਹਾਨੂੰ 15-15 ਲੱਖ ਰੁਪਇਆ ਦੇਵਾਂਗੇ, ਤੁਹਾਡੇ ਅਕਾਊਂਟ 'ਚ ਆ ਜਾਏਗਾ, ਤੁਹਾਨੂੰ ਨੌਕਰੀਆਂ ਦੇਵਾਂਗੇ। ਮੈਂ ਤਾਂ ਹਜੇ ਤੱਕ ਕੋਈ ਨੌਕਰੀ ਸੁਣੀ ਨਹੀਂ, ਨਾ ਕੋਈ 15 ਲੱਖ ਤੁਹਾਡੇ ਅਕਾਊਂਟ 'ਚ ਆਇਆ, ਨਾ ਮੇਰੇ ਅਕਾਊਂਟ 'ਚ ਆਇਆ, ਜਿਹੜੇ ਲੋਕ ਸੀ ਉਹ ਰੋਜ਼ ਸੜਕਾਂ 'ਤੇ। ਹਾਂਜੀ, ਇਸ ਕਰਕੇ ਇਹ ਮਾਓਵਾਦੀ ਜਿਹੜੀ ਇਹ ਸਰਕਾਰ ਆਈ ਹੈ ਨਾ, ਉਹ ਸਾਰੇ ਬਹੁਤ ਤੰਗ ਕਰ ਰਹੇ ਲੋਕਾਂ ਨੂੰ, ਉਹ ਜਾਗਰੂਕ ਹੈ ਨਹੀਂ ਗੀ ਵੀ ਉਸ, ਇਹਦੀ ਗੱਲ ਬਿਲਕੁਲ ਠੀਕ ਹੈ ਹਰਮਨ ਦੀ ਵੀ ਆ, ਸੋਸ਼ਲ ਮੀਡੀਆ ਜਿਹੜਾ ਚੱਲ ਰਿਹਾ ਬਿਲਕੁਲ ਜ਼ਹਿਰ ਭਰ ਰਿਹਾ ਲੋਕਾਂ ਨੂੰ, ਅੱਗੇ ਦੀ ਅੱਗੇ ਲੈ ਕੇ ਨਹੀਂ ਆ ਰਹੇ। ਜਿਹੜੇ ਇੱਕ ਹਿੰਦੂਇਜ਼ਮ ਆਪਣਾ ਹਿੰਦੁਸਤਾਨ ਇੱਕ ਸੈਕੂਲਰ ਸਟੇਟ ਆ, ਫਿਰ ਵੀ ਸੈਕੂਲਰ ਅਤੇ ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ, ਲੇਕਿਨ ਹਿੰਦੂਇਜ਼ਮ ਨੂੰ ਵਾਧਾ ਕਿਉਂ ਦੇ ਰਹੇ? ਇਹ ਚੀਜ਼ ਹੈ ਨਾ, ਇਹ ਚੀਜ਼ ਆਪਾਂ ਨੂੰ ਦੇਖਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਹੜਾ ਇਹ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ ਨੇ, ਜਿਹੜਾ ਇਹ ਸਭ ਕੁਝ ਹੋ ਰਿਹਾ, ਭੀੜ ਦਾ ਕਹਿਰ ਹੋ ਰਿਹਾ, ਇਹ ਜਿਹੜਾ ਵਰਸਾਇਆ ਜਾ ਰਿਹਾ ਸਰਕਾਰ ਵੱਲੋਂ, ਮਾਹੌਲ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ, ਇਹ ਸ਼ਿਕਾਰ ਜਿਹੜਾ ਲੋਕਾਂ ਨੂੰ ਬਣਾਇਆ ਜਾ ਰਿਹਾ ਜਾਣ ਬੁੱਝ ਕੇ, ਨਹੀਂ ਤਾਂ ਜੇਕਰ ਸਰਕਾਰਾਂ ਚਾਹੁਣ ਤਾਂ ਇਹ ਭੀੜ ਤੰਤਰ ਦਾ ਕਹਿਰ ਹੈ ਜਿਹੜਾ ਬਿਲਕੁਲ ਇੱਕ ਦਿਨ ਦੇ ਵਿੱਚ ਖਤਮ ਕੀਤਾ ਜਾ ਸਕਦਾ, ਪਰ ਜੇਕਰ ਅਫਵਾਹਾਂ ਦੀ ਗੱਲ ਕਰਦੀ ਹੈ ਸਰਕਾਰ ਕੀ ਵਟਸਐਪ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ, ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਸਰਕਾਰ ਆਪਣੇ IT ਸੈੱਲ ਬੰਦ ਕਰਵਾ ਦੇਵੇ ਤਾਂ ਸਾਰੀਆਂ ਅਫਵਾਹਾਂ ਬੰਦ ਹੋ ਜਾਣਗੀਆਂ? ਦੇਖੋ ਮੈਮ, ਦੋ ਗੱਲਾਂ ਹੁੰਦੀਆਂ ਹਰ ਤਰੀਕੇ ਦੀਆਂ, ਠੀਕ ਹੈ, ਅਫਵਾਹਾਂ ਫੈਲਦੀਆਂ, ਚਲੋ ਕੋਈ ਗੱਲ ਨਹੀਂ ਫੈਲਦੀ ਆ, ਆਪਾਂ ਸਾਰੇ ਥੋੜ੍ਹੇ ਪੜ੍ਹੇ ਲਿਖੇ ਹੁੰਦੇ ਹਾਂ, ਇੰਡੀਆ ਦੇ ਜਿਹੜੇ ਲੋਕ ਆ ਉਹਨਾਂ ਨੂੰ ਇੰਨੀ ਜ਼ਿਆਦਾ ਟੈਕਨੋਲੋਜੀ ਮਿਲ ਗਈ ਜਿੰਨੇ ਕਿ ਦੇ ਉਹ ਤੁਸੀਂ ਕਹਿ ਸਕਦੇ ਹੋ ਕਿ ਡਿਜ਼ਰਵਿੰਗ ਨਹੀਂ ਸੀ, ਕੁਛ ਕਿੱਤਾ ਇਹੋ ਜਿਹਾ ਹੈਗਾ ਲੋਕਾਂ ਦਾ ਜਿਹੜਾ ਉਹਨਾਂ ਡਿਜ਼ਰਵ ਨਹੀਂ ਕਰਦਾ ਸੀ, ਉਹਨਾਂ ਦਾ ਇੰਟਲੈਕਟ ਉਨਾ ਨਹੀਂ ਹੈਗਾ ਕਿ ਉਹਨਾਂ ਚੀਜ਼ਾਂ ਨੂੰ ਸਮਝ ਪਾਉਣ। ਇਹ ਉਹ ਦੇਸ਼ ਹੈ ਜਿੱਥੇ ਸਵੇਰੇ ਉੱਠ ਕੇ ਅਗਲੇ ਕਹਿੰਦੇ ਵੀ ਆਹ ਮੈਸੇਜ 21 ਜਣਿਆਂ ਨੂੰ ਭੇਜੋ ਤਾਂ ਤਰੱਕੀ ਮਿਲੂਗੀ, ਠੀਕ ਹੈ, ਉਹ ਇਹੋ ਜਿਹੀਆਂ ਗੱਲਾਂ ਬੜੀ ਈਜ਼ੀਲੀ ਬਿਲੀਵ ਕਰਦੇ ਆ। ਤਾਂ ਇੱਥੋਂ ਤੱਕ ਇਹ ਕਹਿ ਸਕਦੇ ਹਾਂ ਕਿ ਉਹੀ ਲੋਕ ਨੇ ਜਿਨ੍ਹਾਂ ਦਾ ਇੰਟਲੈਕਟ ਥੋੜ੍ਹਾ, ਅਫਵਾਹਾਂ ਛੇਤੀ ਮੰਨ ਲੈਂਦੇ ਹੈ, ਠੀਕ ਹੈ, ਆਪਦਾ ਦਿਮਾਗ ਕੋਈ ਲਾਉਂਦਾ ਨਹੀਂ ਕਿ ਅਸੀਂ ਇਹ ਗੱਲ ਸੱਚ ਹੈ ਜਾਂ ਝੂਠ ਹੈ, ਪੜਤਾਲ ਨਹੀਂ ਕਰਦੇ। ਪੜਤਾਲ ਕਰਨੀ ਕਿਸੇ ਵੀ ਚੀਜ਼ ਦੀ ਬਹੁਤ ਜ਼ਰੂਰੀ ਹੁੰਦੀ, ਬੰਦ ਕਰਕੇ ਅੱਖਾਂ ਬੰਦ ਕਰਕੇ ਕੋਈ ਵੀ ਚੀਜ਼ ਆ ਗਈ ਉਹਨੂੰ ਮੰਨ ਲੈਣਾ, ਬਾਕੀ ਵਿਹਲਪਣਾ ਤਾਂ ਹੈਗੀ ਹੈ ਲੋਕਾਂ 'ਚ, ਅਨਇੰਪਲੋਇਮੈਂਟ ਹੈਗੀ ਆ, ਤੁਸੀਂ ਵਿਹਲੇ ਹੋ, ਮੈਂ ਵਿਹਲਾ, ਮੈਂ ਤੁਹਾਨੂੰ ਕਹਿ ਤਾ ਚਲੋ ਚੱਲੀਏ, ਚੱਲ ਕੇ ਕੁਛ ਵੀ ਕਰ ਦਿੰਦੇ ਆ, ਠੀਕ ਹੈ। ਮੌਬ ਦੀ ਜਿੱਥੋਂ ਤੱਕ ਗੱਲ ਆ ਗਈ ਕਿ ਮੌਬ ਹੈਜ਼ ਨੋ ਫੇਸ, ਕੋਈ ਉਹਨਾਂ 'ਤੇ ਐਕਸ਼ਨ ਨਹੀਂ ਆਉਂਦਾ, ਕੋਈ ਉਹਨਾਂ 'ਚ ਪਤਾ ਨਹੀਂ ਲੱਗਦਾ ਕਿ ਕਿਹਨੂੰ ਕੀ ਕੀਤਾ, ਕਿਹਨੇ ਕੀ ਕੀਤਾ, ਹੈ ਨਾ, ਉਹ ਇੱਕ ਮੌਬ ਨੂੰ ਐਡਵਾਂਟੇਜ ਮਿਲ ਜਾਂਦਾ। ਦੂਸਰੀ ਗੱਲ ਰਹੀ ਸਰਕਾਰ ਦੀ ਕਿ ਇਹਦੇ 'ਚ ਦਿਖਦਾ ਕਿ ਸਟੇਟ ਅਥਾਰਟੀ ਕ੍ਰੰਬਲ ਹੋ ਰਹੀ ਹੈ ਹੌਲੀ ਹੌਲੀ, ਗੌਰਮੈਂਟ ਨੂੰ ਲੱਗਦਾ ਇਹ ਹੈ ਕਿ ਵੀ ਆਰ ਹੈਵਿੰਗ ਟੋਟਲ ਕੰਟਰੋਲ ਓਵਰ ਪੀਪਲ, ਬਟ ਇਨਫੈਕਟ ਦੇ ਆਰ ਹੈਵਿੰਗ ਨੋਟ ਐਟ ਆਲ, ਓਕੇ, ਅਤੇ ਉਹਦੇ ਕਰਕੇ ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੋ ਰਹੀਆਂ। ਉਹਨਾਂ ਨੂੰ ਲੱਗਦਾ ਕਿ ਅਸੀਂ ਸਾਰੇ ਲੋਕਾਂ ਨੂੰ ਐਂ ਕੰਟਰੋਲ ਕਰ ਸਕਦੇ ਹਾਂ, ਬਟ ਉਹ ਨਹੀਂ ਕਰ ਪਾ ਰਹੇ। ਇਹ 2-3 ਰੀਜ਼ਨ ਮੇਨ ਹੈ ਜੀ ਜਿਹਦੇ ਕਰਕੇ ਸਾਰਾ ਕੁਛ ਹੋ ਰਿਹਾ ਬੇਸਿਕਲੀ। ਭੀੜ ਜਿਹੜੀ ਹੈ, ਅਸੀਂ ਗੱਲ ਕਰ ਰਹੇ ਹਾਂ ਮੌਬ ਲਿੰਚਿੰਗ ਦੀ, ਭੀੜ ਤੰਤਰ
ਕਾਨੂੰਨ ਦੇ ਵਿਰੁੱਧ ਹੈ ਇਹ ਔਰ ਜਿਹੜੀ ਇਹ ਭੀੜ ਨੇ ਸੋਚ ਲਿਆ ਹੈਗਾ ਕਿ ਅਸੀਂ ਇਕੱਠੇ ਹੋ ਕੇ ਅਸੀਂ ਜਾ ਕੇ ਜਿਹੜਾ ਹੈਗਾ ਉਹ ਸਜ਼ਾ ਦੇਵਾਂਗੇ ਇਹ ਬਿਲਕੁਲ ਗਲਤ ਹੈਗਾ ਇਹ ਨਹੀਂ ਹੋਣਾ ਚਾਹੀਦਾ ਅਸੀਂ ਬਹੁਤ ਸਾਰੀਆਂ ਦੇਖੀਆਂ ਕੱਲ੍ਹ ਸੰਸਦ ਦੇ ਵਿੱਚ ਵੀ ਬੜਾ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਮੁੱਦਾ ਉੱਠਿਆ ਅਤੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਬੜੀ ਈਜ਼ੀਲੀ ਸੂਬਾ ਸਰਕਾਰਾਂ ਦੇ ਉੱਪਰ ਜ਼ਿੰਮੇਵਾਰੀ ਸਿੱਟ ਕੇ ਆਪਣਾ ਪੱਲਾ ਝਾੜ ਲਿਆ ਕਿ ਸੂਬਾ ਸਰਕਾਰਾਂ ਦੇਖਣ ਕੀ ਸਿਰਫ ਸੂਬਾ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕੇਂਦਰ ਸਰਕਾਰ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਅਮਰ ਜੀ ਮਾਨਯ ਰਾਜਨਾਥ ਸਿੰਘ ਜੀ ਨੇ ਕੱਲ੍ਹ ਸੰਸਦ ਦੇ ਵਿੱਚ ਜ਼ੀਰੋ ਆਰ ਦੇ ਵਿੱਚ ਜਿਹੜਾ ਹੈਗਾ ਉਹ ਸਾਰੀਆਂ ਜਿਹੜੀਆਂ ਸਟੇਟ ਸੀਗੀਆਂ ਉਹਨਾਂ ਨੂੰ ਆਦੇਸ਼ ਕੀਤਾ ਹੈਗਾ ਕਿ ਤੁਸੀਂ ਜਿਹੜਾ ਮੌਬ ਲਿੰਚਿੰਗ ਹੈਗਾ ਉਹਨੂੰ ਤੁਸੀਂ ਆਪਣੇ ਪੱਧਰ 'ਤੇ ਰੋਕਣ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕਰੋ ਕਾਨੂੰਨ ਨੂੰ ਹੋਰ ਸਖਤ ਕਰੋ ਤਾਂ ਕਿ ਇਹੋ ਜਿਹੜੀਆਂ ਘਟਨਾਵਾਂ ਨੇ ਉਹ ਰੁਕ ਜਾਣ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਹੈ ਕਿ ਇਹ ਸਿਰਫ ਨਾ ਹੀ ਸਟੇਟ ਦੀਆਂ ਜਿਹੜੀਆਂ ਗਵਰਨਮੈਂਟਸ ਹੈਗੀਆਂ ਨੇ ਉਹਨਾਂ ਦੀ ਡਿਊਟੀ ਬਣਦੀ ਹੈ ਬਲਕਿ ਸੰਸਦ ਦੇ ਵਿੱਚ ਜਿਹੜੀ ਸਾਡੀ ਸਰਕਾਰ ਹੈਗੀ ਹੈ ਇਸ ਟਾਈਮ ਸੈਂਟਰ ਦੇ ਵਿੱਚ ਉਹਨਾਂ ਦਾ ਵੀ ਪੂਰਾ ਜਿਹੜਾ ਹੈਗਾ ਉਹ ਰੋਲ ਹੈਗਾ ਤਾਂ ਹੀ ਕੱਲ੍ਹ ਮਾਨਯ ਰਾਜਨਾਥ ਸਿੰਘ ਜੀ ਨੇ ਜਿਹੜਾ ਹੈਗਾ ਇਹ ਬਿਆਨ ਜਿਹੜਾ ਹੈਗਾ ਉਹ ਦਿੱਤਾ ਹੈਗਾ ਨਾਲ ਉਹਨਾਂ ਨੇ ਇਹਦੇ ਨਾਲ ਨਾਲ ਜਿਹੜੇ ਵੀ ਇਹ ਪੋਰਟਲਸ ਹੈਗੇ ਨੇ ਜਾਂ ਜਿਹੜੇ ਵੀ ਵੈਬਸਾਈਟ ਜਿਹੜੀਆਂ ਇਹ ਚਲਾਉਂਦੇ ਹੈਗੇ ਨੇ ਆਪਣੇ ਉਹਨਾਂ ਨੂੰ ਆਦੇਸ਼ ਕੀਤੇ ਹੈਗੇ ਨੇ ਅਤੇ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਪੋਲਿਸੀ ਜਿਹੜੀ ਹੈਗੀ ਉਹ ਇੰਨੀ ਕੁ ਸਟ੍ਰਿਕਟ ਰੱਖੋ ਕਿ ਜਿਹੜੀਆਂ ਫੇਕ ਨਿਊਜ਼ ਨੇ ਜਾਂ ਜਿਹੜੀ ਰਿਊਮਰਸ ਹੈਗੇ ਨੇ ਉਹ ਨੁਕਸਾਨ ਨਾ ਕਰਨ ਤਾਂ ਕਿ ਮੌਬ ਲਿੰਚਿੰਗ ਨੂੰ ਰੋਕਿਆ ਜਾ ਸਕੇ ਬਿਲਕੁਲ ਸਰਕਾਰ ਨੇ ਬੇਸ਼ੱਕ ਜਿਹੜੇ ਇਹ ਹੁਕਮ ਜਾਰੀ ਕਰ ਦਿੱਤੇ ਨੇ ਕਿ ਫੇਕ ਨਿਊਜ਼ ਜਿਹੜੀ ਆਉਂਦੀ ਹੈ ਵਟਸਐਪ ਦੇ ਉੱਪਰ ਵੀ ਬਹੁਤ ਸਾਰੇ ਗਰੁੱਪ ਅਜਿਹੇ ਬਣ ਰਹੇ ਨੇ ਅਫਵਾਹਾਂ ਬਹੁਤ ਫੈਲ ਰਹੀਆਂ ਨੇ ਪਰ ਸਰਕਾਰ ਸਿਰਫ ਇਹ ਕਹਿ ਕੇ ਪੱਲਾ ਨਹੀਂ ਝਾੜ ਸਕਦੀ ਕਿ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ ਕਿਉਂਕਿ ਸਰਕਾਰ ਬੀਜੇਪੀ ਦੀ ਜਿਹੜੀ ਹੈ ਉਹ ਬਹੁਤ ਸਾਰੇ ਸੂਬਿਆਂ ਦੇ ਵਿੱਚ ਮੈਜੋਰਿਟੀ ਬੀਜੇਪੀ ਦੀ ਹੈ ਕੇਂਦਰ ਦੇ ਵਿੱਚ ਬੀਜੇਪੀ ਸੱਤਾ ਦੇ ਵਿੱਚ ਹੈ ਅਤੇ ਜੇਕਰ ਸਰਕਾਰ ਚਾਹੇ ਤਾਂ ਅਜਿਹੀਆਂ ਘਟਨਾਵਾਂ 'ਤੇ ਬਹੁਤ ਜਲਦੀ ਜਿਹੜੀ ਹੈ ਉਹ ਠੱਲ ਪਾਈ ਜਾ ਸਕਦੀ ਹੈ ਭੀੜ ਤੰਤਰ ਦਾ ਜਿਹੜਾ ਕਹਿਰ ਹੈ ਉਹਦੇ ਆਮ ਲੋਕ ਸ਼ਿਕਾਰ ਹੋ ਰਹੇ ਨੇ ਸਭ ਤੋਂ ਵੱਧ ਜਿਹੜੇ ਨੇ ਗਰੀਬ ਤਬਕਾ ਇਹਦਾ ਸ਼ਿਕਾਰ ਹੋ ਰਿਹਾ ਪ੍ਰਸ਼ਾਸਨ ਜਿਹੜਾ ਹੈ ਉਹ ਨਾਕਾਮ ਹੋ ਰਿਹਾ ਅਤੇ ਪ੍ਰਸ਼ਾਸਨ ਦੀਆਂ ਨਾਕਾਮੀਆਂ ਨੂੰ ਦੇਖ ਦੇਖ ਕੇ ਹੀ ਲੋਕਾਂ ਨੇ ਇਹ ਜਿਹੜਾ ਫੈਸਲਾ ਲਿਆ ਕਿ ਅਸੀਂ ਖੁਦ ਜਿਹੜੀ ਹੈ ਉਹ ਸਜ਼ਾ ਦੇਵਾਂਗੇ ਸੋ ਇਹਦੇ ਲਈ ਸੂਬਾ ਸਰਕਾਰਾਂ ਦੇ ਨਾਲ ਨਾਲ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਜਿਹੀਆਂ ਉਦਾਹਰਨਾਂ ਪੇਸ਼ ਕੀਤੀਆਂ ਜਾਣ ਲੋਕਾਂ ਨੂੰ ਅਜਿਹੀਆਂ ਜਿਹੜੀਆਂ ਉਦਾਹਰਨਾਂ ਦਿੱਤੀਆਂ ਜਾਣ ਕਿ ਕਾਨੂੰਨ ਜਿਹੜਾ ਹੈ ਉਹ ਲੋਕਾਂ ਨੂੰ ਸਜ਼ਾ ਦੇਵੇਗਾ ਉਹ ਮੁਲਜ਼ਮਾਂ ਨੂੰ ਸਜ਼ਾ ਦੇਵੇਗਾ ਤਾਂ ਜੋ ਲੋਕਾਂ ਦੇ ਵਿੱਚ ਇਹ ਯਕੀਨ ਪੈਦਾ ਹੋ ਜਾਵੇ ਕਿ ਸਾਡੀਆਂ ਸਰਕਾਰਾਂ ਕੰਮ ਕਰ ਰਹੀਆਂ ਨੇ ਸਾਡੀ ਪੁਲਿਸ ਕੰਮ ਕਰ ਰਹੀ ਹੈ ਅਤੇ ਸਾਨੂੰ ਆਪਣੇ ਹੱਥ ਦੇ ਵਿੱਚ ਕਾਨੂੰਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ।